ਆਪਣੀ ਸਲੈਬ ਨਿਊ ਆ ਗਈ ਆ ਜੀ, ਅਤੇ ਆਪਣਾ ਕੀ ਆ ਜੀ ਸ਼ਟਰਿੰਗ ਹੋ ਗਈ ਆ। ਉੱਧਰਲੀ ਸਾਈਡ ਤੋਂ ਜੀ ਝਰੀ ਕੱਢੀ ਜਾਂਦੀ ਪਈ ਆ, ਸਰੀ ਆ ਉੱਧਰ ਵਿੱਚ ਝੜੀ ਦੇਣਾ ਵਾ। ਬਾਕੀ ਆਪਣੀ ਇੱਧਰਲੀ ਸਲੈਬ ਆ ਇਹ, ਆ ਇੱਕ ਆਪਣਾ ਬੀਮ ਪਾਤਾ ਆਪਾਂ ਇੱਧਰ ਸੈਂਟਰ 'ਚ, ਇੱਕ ਇੱਧਰ ਆ, ਇੱਕ ਉਹ ਅੱਗੇ ਆਏਗਾ। ਬਾਕੀ ਦੋਨਾਂ ਸਾਈਡ ਹੀ ਗੰਦਾ, ਇੱਧਰ ਵੀ ਗੰਦਾ, ਉੱਧਰ ਵੀ ਗੰਦਾ। 10 ਫੁੱਟ ਦਾ ਅੰਦਰ ਵਾਇਆ ਵਾ, ਇਹ ਰਿੰਗ ਬਣ ਕੇ ਆ ਗਏ ਆਪਣੇ, ਇਹ ਉੱਧਰਲੇ ਬੀਮ 'ਚ ਵੜੇਂਗੇ। ਇੱਕ ਇੱਧਰ ਬੀਮ ਆਏਗਾ, ਇੱਕ ਇੱਧਰ, ਬਸ ਦੋ ਬੀਮ ਹੀ ਫੜੇਂਗੇ। ਇਹ ਝਰੀ ਨਿਕਲਦੀ ਪਈ ਆ, 4 ਇੰਚ ਚੜਾਅ ਜਿਹੜਾ ਵਾ ਝਰੀ ਵਿੱਚ ਜਾਏਗਾ। ਮੇਨ ਸਰੀਆ ਆਪਣਾ ਵੇਚ ਗਿਆ ਵਾ ਜੀ, ਆਪਣੇ ਬੀਮ ਪਾਏ ਹੋਏ ਦੋ, ਅਤੇ ਆਪਣਾ ਨਾ ਕੀ ਆ, ਇੱਧਰ ਆਪਣੀ ਬਹੁਤ ਬਦਗੁਣੀਆਂ ਸਲੈਬ ਸੀਗੀ, ਅਤੇ ਇੱਧਰ ਆਪਾਂ ਕੱਟ ਪੀਸ ਪਾ ਤੀ ਆ, ਸਕਰੈਪ ਨਿਕਲੀ ਜਿਹੜੀ ਉਹ ਇੱਧਰ ਪਾ ਤੀ ਆ, ਬੀਮ 'ਤੇ ਤੋੜਤੇ ਸਰੀਆ ਆਪਾਂ। ਕੀ ਨਹੀਂ ਚੱਲਦਾ, ਚਲਾ, ਮੈਂ ਥੋੜ੍ਹੀ ਜਾਦੂਗਰ ਹਾਂ, ਮੈਂ ਜਿਹੜਾ ਚਲਾ ਦੇਣਾ ਵਾ। ਵੇਲਾ ਖਰਾਬ ਕਿੱਦਾਂ ਹੋ ਗਿਆ, ਚੱਲਦਾ ਸੀ ਚੰਗਾ ਭਲਾ। ਇਹ ਆਪਾਂ ਕੱਟ ਪੀਸ ਪਾ ਤੀ ਬੀਮ 'ਤੇ, ਸਰੀਏ ਤੋੜ ਦਿੱਤੇ ਆ, ਕੱਟ ਪੀਸ ਹੀ ਵਿੱਚੋਂ ਇਹਨਾਂ ਸਰੀਆਂ ਦੇ ਵਿੱਚੋਂ ਪਿੱਛੋਂ ਨਿਕਲੇ ਸਰੀਏ, ਸਰੀਏ ਪਾ ਤੇ ਆਪਾਂ ਇੱਧਰ। ਆਪਾਂ ਉਹ ਕੰਨ ਤੋਂ ਲੈ ਕੇ ਆਹ ਬੀਮ ਤੱਕ ਸਰੀਏ ਪਾ ਕੇ ਤੋੜ ਦੇਣੇ, ਇੱਥੋਂ ਤੱਕ ਕਟਿੰਗ ਕਰ ਲੈਣੀ ਆਪਾਂ। 23 ਫੁੱਟ ਆਇਆ ਖਰਸ਼, 23 ਫੁੱਟ ਆਇਆ ਅਤੇ ਬੀਮ ਤੱਕ, ਬੀਮ ਤੋਂ ਫੁੱਟ ਇੱਕ ਉੱਪਰ ਚੜ੍ਹਾ ਦੇ ਦੇਣਾ ਵਾ। ਆਪਣਾ ਮੇਨ ਕਰੋਸ ਬਚ ਗਿਆ, ਫਿਰ ਦੁਬਾਰਾ ਮੇਨ ਬੰਨ ਕੇ ਅਤੇ ਫਿਰ ਕਰੋਸ ਸੁੱਟਣਾ ਆਪਾਂ। ਡਬਲ ਜਾਲ ਆ ਆਪਣਾ ਜੀ ਇਹ, ਇੱਧਰੋਂ ਆਪਾਂ ਸਿੰਗਲ ਬੰਨਤੀ, ਫਿਰ ਅਤੇ ਇੱਕ ਦੁਬਾਰਾ ਜਾਲੀ ਬੰਨਣੀ ਆ, ਡਬਲ ਜਾਲ ਆ ਜੀ। ਆਪਣੀ ਛੱਤ ਕੰਪਲੀਟ ਹੋ ਗਈ ਆ ਸਾਰੀ, ਆਹ ਇੱਕ ਟੋਟਾ ਰਹਿ ਗਿਆ ਆਪਣਾ ਇੱਧਰ ਪਾਉਣ ਵਾਸਤੇ, ਇੱਕ ਇੱਧਰ ਆ, ਇੱਕ ਇੱਧਰ, ਬਾਕੀ ਕੰਪਲੀਟ ਹੋ ਗਈ। ਇੱਕ ਕੰਧ ਦੇ ਉੱਤੇ ਟੋਟਾ ਪਾਉਣਾ ਵਾ, ਸਰੀਆ ਘੱਟ ਗਿਆ ਤਾਂ ਕਰਕੇ। ਬਾਕੀ ਆਪਣੀ ਛੱਤ ਸਾਰੀ ਕੰਪਲੀਟ ਹੋ ਗਈ ਆ, ਬੱਜ ਗਈ ਆ ਛੱਤ ਦੀ, ਆਪਾਂ ਮਿਹਨਤੀ ਮਹਾਨ ਲੱਗੇ ਹਾਂ। ਇੱਧਰੋਂ ਆਪਣੀ 15 ਛੱਤ ਆਪਣੀ ਵੱਜ ਗਈ ਆ ਜੀ ਸਾਰੀ। ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰ ਦਿਓ, ਗਰੀਬ ਦੀ ਮਿਹਨਤ ਵਾਸਤੇ ਕਿਸੇ ਦੀ, ਸਾਰੇ ਜਾਣੇ ਜਿੰਨੇ ਜਾਣੇ ਵੀਡੀਓ ਦੇਖਣਗੇ ਸਾਰੇ ਜਾਣੇ ਲਾਈਕ ਸਬਸਕ੍ਰਾਈਬ ਕਰ ਦਿਓ ਜੀ।